ਕਹਿੰਦੇ ਨੇ ਵੀ ਜੇ ਤੁਸੀਂ ਅੱਗ ਲਾਉਣੋਂ ਨਾ ਹਟੇ ਤਾਂ ਐਮ ਐਸ ਪੀ ਬੰਦ ਹੋ ਜੂਗੀ ਸਾਡੀ ਰੱਬ ਨੇ ਡਿਊਟੀ ਲਾਈ ਤਾਂ ਹੁਣ ਆ ਚੁੱਕੀ ਲਈ ਨਾਲੇ ਤਾਂ ਦੇਸ਼ ਦਾ ਢਿੱਡ ਭਰੇ ਨਾਲੇ ਉਹਨੂੰ ਦੋਸ਼ੀ ਕਰਾਰ ਦਈਏ ਵੀ ਤੂੰ ਅੱਗ ਲਾਉਣਾ 1200 ਨੂੰ ਨਹੀਂ ਲੈਣਾ ਇਹ ਵਾਹਨ 50,000 ਨੂੰ 40,000 ਨੂੰ ਠੇਕੇ 'ਤੇ ਨਹੀਂ ਚੜ੍ਹਨਾ ਤੁਹਾਡਾ ਵਾਹਨ 80,000 ਨੂੰ ਨਹੀਂ ਚੜ੍ਹਦਾ ਜੇ ਸੁਪਰੀਮ ਕੋਰਟ ਦੇ ਵਿੱਚੋਂ ਐਮ ਐਸ ਪੀ ਬੰਦ ਹੋ ਗਈ ਇੱਕ ਸਾਲ ਧੂਹੇ ਰਗੜਾ ਕੇ ਰੋਡਾਂ 'ਤੇ ਬਿੱਲ ਬੈਕ ਕਰਾਏ ਸੀਗੇ ਹੈ ਨਾ ਉਹ ਬਿੱਲ ਫਿਰ ਸੁਪਰੀਮ ਕੋਰਟ ਵਿੱਚ ਵੀ ਆਉਣਗੇ ਫਿਰ ਹੱਲ ਨਹੀਂ ਹੋਣਾ ਫਿਰ ਐਂਟਰੀ ਕਰ ਦਾਂਗੇ ਸੁਪਰੀਮ ਕੋਰਟ ਤੱਕ ਇਹ ਕੇਸ ਚਲਾ ਗਿਆ ਪੰਜਾਬ ਗਵਰਨਮੈਂਟ ਦੇ ਹੱਥਾਂ ਚੋਂ ਗੱਲ ਬਾਹਰ ਹੋ ਗਈ ਕਿਉਂਕਿ ਕਈ ਸਾਲਾਂ ਦਾ 17 ਤੋਂ ਲੱਗੇ ਨੇ 17 ਇਸ ਤੋਂ ਬਾਅਦ ਵਿੱਚ ਦੀ ਸਖਤਾਈ ਕਰ ਦਿੰਦੇ ਨੇ ਕਦੇ ਪਰਚੇ ਪਾਉਣੇ ਮਸ਼ੀਨਾਂ ਦੇਣੀਆਂ ਕਾਫੀ ਕੁਛ ਹੋਈ ਜਾਂਦਾ ਪਰ ਜੇ ਕਹੀ ਕੰਟਰੋਲ ਵਗੈਰਾ ਤਾਂ ਹਲੇ ਕੁਛ ਨਹੀਂ ਹੋਇਆ 50% ਅੱਗ ਕੰਟਰੋਲ ਨਹੀਂ ਵੀਰੇ ਨਹੀਂ 50% ਸਰਕਾਰ ਕਹੀ ਜਾਂਦੀ ਆ 50-50 ਕੁਛ ਪਿੰਡਾਂ 'ਚ ਹੋਈ ਹੈਗੀ ਜਿਵੇਂ ਜੇ ਆਪਾਂ ਕਹੀ ਥੱਲੇਲੇ ਖਰਚੇ ਤਾਂ ਹੁਣ ਬਚਣ ਲੱਗ ਗਏ ਦੇਖੋ ਪ੍ਰਦੂਸ਼ਣ ਘੱਟ ਗਿਆ ਪਰ ਜਿਹੜੀ ਉਹ ਕੇਸ ਬਣਾਉਂਦੇ ਨੇ ਸੈਟੇਲਾਈਟ ਰਾਹੀਂ ਹਾਂ ਉਹ ਕੇਸ ਨਹੀਂ ਘਟੇ ਉਹ ਕੇਸ ਤਾਂ ਨਹੀਂ ਘਟੇ ਨਾ ਉਹ ਤਾਂ ਕਿਤੇ ਨਾ ਕਿਤੇ ਕਿਸਾਨ ਦੇ ਮੱਥੇ 'ਤੇ ਮੜਤਾ ਨਾ ਵੀ ਇਹ ਅੱਗ ਲਾਉਂਦਾ ਬਿਲਕੁਲ ਕਿਸਾਨ ਨੂੰ ਹੀ ਟਾਰਗੇਟ ਬਣਾ ਰੱਖਿਆ ਨਾ ਸਰਕਾਰ ਨੇ ਵੀ ਕਿਸਾਨ ਅੱਗ ਲਾਉਂਦਾ ਜੀ ਅਤੇ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਨਾ ਪਿਛਲੇ ਕੁਝ ਦਿਨ ਪਹਿਲਾਂ ਇੱਕ ਤਾਂ ਉਹ ਹੋਇਆ ਵੀ ਅਫਸਰ ਤੋਂ ਫੜ ਕੇ ਧੱਕੇ ਨਾਲ ਕਿਸਾਨ ਨਾਲ ਇਕੱਠੇ ਹੋ ਕੇ ਅਫਸਰ ਤੋਂ ਕਿਹਾ ਵੀ ਤੂੰ ਇਹਨੂੰ ਅੱਗ ਲਾ ਉਹ ਕਿਸਾਨ ਯੂਨੀਅਨ ਕਿਉਂਕਿ ਉਹ ਇਕੱਲਾ ਫਸ ਗਿਆ ਉਹਨੂੰ ਲਾਉਣੀ ਪਈ ਮਜਬੂਰੀ ਹੈ ਜੀ ਜਦੋਂ ਇੱਕ ਬੰਦੇ ਨੂੰ 20 ਬੰਦਿਆਂ ਨੇ 40 ਨੇ ਘੇਰ ਲਿਆ ਆਲੇ ਦੁਆਲੇ ਆਟੋਮੈਟਿਕਲੀ ਉਹ ਫਿਰ ਤਾਂ ਕੁਛ ਕਰਾ ਲਿਆ ਕੋਈ ਕੁਛ ਕਰਾ ਲਿਆ ਹੈ ਨਾ ਹਾਂ ਉਹਨੂੰ ਆਪਾਂ ਕਿਵੇਂ ਦੇਖਦੇ ਹਾਂ ਦੇਖੋ ਉਹ ਜਿਹੜੇ ਕਿਸਾਨਾਂ ਨੇ ਇਕੱਠੇ ਕਰਕੇ ਅੱਗ ਉਹ ਤੋਂ ਲਵਾਈ ਹੈ ਉਹ ਕਿਤੇ ਨਾ ਕਿਤੇ ਗੱਲ ਨਿੰਦਣ ਯੋਗ ਉਹ ਵਧੀਆ ਗੱਲ ਨਹੀਂ ਹੈਗੀ ਹਾਂ ਇਦੋਂ ਬਾਅਦ ਉਹਦੀ ਅਫਸਰ ਨੂੰ ਕਹਿੰਦੇ ਵੀ ਸਾਤੋਂ ਅੱਗ ਜਾਂ ਇਹਦਾ ਕੰਟਰੋਲ ਇਹਦਾ ਤੂੰ ਹੱਲ ਕਰ ਨਹੀਂ ਅਸੀਂ ਅੱਗ ਤਾਂ ਲਾਵਾਂਗੇ ਕਿਉਂ ਅਫਸਰ ਤਾਂ ਹੁਕਮ ਦਾ ਵਧਿਆ ਉਹਨੂੰ ਸਰਕਾਰ ਨੇ ਕਹਿਤਾ ਉਹ ਤਾਂ ਇੱਕ ਤਰ੍ਹਾਂ ਨਾਲ ਆਪਦਾ ਹੈ ਨਾ ਜ਼ੋਰ ਦਾ ਪ੍ਰਦਰਸ਼ਨ ਦਿਖਾਉਣ ਵਾਲੀ ਗੱਲ ਫੁਕਰਪੰਥੀ ਜਿਹੜੀ ਹਾਂ ਉਹ ਕਿਤੇ ਨਾ ਕਿਤੇ ਇਹ ਚੀਜ਼ ਫਿਰ ਸਮਾਂ ਪਾ ਕੇ ਦੁੱਖ ਦੇ ਦਿੰਦੀ ਹੁੰਦੀ ਹੈ ਉਹ ਫਿਰ ਪਿੱਛੇ ਉਹਨਾਂ ਨੇ ਗਾਣਾ ਵੀ ਲਾਇਆ ਸਾਡੀ ਰੱਬ ਨੇ ਡਿਊਟੀ ਲਾਈ ਹੋਣਾ ਚੁੱਕੀ ਲਈ ਇਹ ਕੋਈ ਇਹ ਗੱਲ ਵਧੀਆ ਨਹੀਂ ਹੈਗੀ ਅੱਗ ਲਾਉਣਾ ਕਿਸਾਨ ਦੀ ਮਜਬੂਰੀ ਆ ਪਰ ਇਹ ਕਿਤੇ ਨਾ ਕਿਤੇ ਗੱਲ ਇਹ ਵਧੀਆ ਨਹੀਂ ਹੋਈ ਇਹ ਕਿਸਾਨ ਦੇ ਹਿੱਤ ਵਾਲੀ ਗੱਲ ਚਾਹੇ ਆਪਾਂ ਹੈ ਕਿਸਾਨ ਹੀ ਆਪਾਂ ਕਿਸਾਨ ਆ ਕਿਸਾਨ ਦੇ ਹਿੱਤ ਹਾਂ ਕਿਸਾਨੀ ਨੂੰ ਦੱਬ ਕੇ ਸਪੋਰਟ ਕਰਦੇ ਹਾਂ ਪਰ ਜਿਹੜੀ ਗੱਲ ਗਲਤ ਹੈ ਉਹਨੂੰ ਫਿਰ ਗਲਤ ਕਿਹਾ ਗਲਤੀ ਕਿਹਾ ਤੇ ਹੁਣ ਇੱਕ ਹੋਰ ਹੋਇਆ ਮੁੱਦਾ ਵੀ ਆਪਣੇ ਹੈ ਨਾ ਇੱਕ ਸਰਕਾਰੀ ਅਫਸਰ ਨੇ ਆਪਣੇ ਖੇਤ 'ਚ ਅੱਗ ਲਾ ਦਿੱਤੀ ਉਹ ਮੇਰਾ ਖਿਆਲ ਅੱਜ ਹੋਇਆ ਗਾ ਸੰਗਤ ਬਲਾਕ ਦਾ ਸ਼ਾਇਦ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਗੱਲਾਂ ਆਪਾਂ ਨਾ ਕਈ ਵੀਡੀਓ ਦੇ ਵਿੱਚ ਕਈ ਚੈਨਲ ਮੇਰੀ ਇੱਕ ਚੈਨਲ 'ਤੇ ਇੰਟਰਵਿਊ ਆਈ ਹੈਗੀ ਥੋੜ੍ਹੀ ਜਿਹੀ ਰਿਕਾਰਡਿੰਗ ਆ ਗਈ ਆਪਾਂ ਸ਼ੇਅਰ ਵੀ ਕੀਤੀ ਆਪਾਂ ਇਹ ਜਿਹੜੀ ਅੱਗ ਆ ਗਈ ਸਰਕਾਰ ਕਹਿੰਦੀ ਹੈ ਵੀ ਜ਼ਿਮੀਂਦਾਰ ਨੂੰ ਅਸੀਂ ਮਸ਼ੀਨਾਂ ਦੇ ਕੇ ਵੀ ਕਿਸਾਨ ਤੋਂ ਅੱਗ ਬੰਦ ਕਰਾ ਲਈਏ ਨਹੀਂ ਨਹੀਂ ਕਿਸਾਨ ਅੱਗ ਬੰਦ ਕਿਵੇਂ ਕਰੂਗਾ ਯਾਰ ਉਹਦੇ ਕੋਲ ਇੰਨਾ ਟਾਈਮ ਹੀ ਨਹੀਂ ਉਹਦੇ ਕੋਲ ਤਾਂ ਲੂਜ ਪਰਾਲੀ ਫੂਕ ਕੇ ਸੁਪਰ ਸੀਡਰ ਫੇਰਤਾ ਕਿਸੇ ਨੇ ਹੈਪੀ ਸੀਡਰ ਫੇਰਤਾ ਕਿਸੇ ਨੇ ਜੀਰੋ ਡਰਿੱਲ ਫੇਰਤੀ ਤੇਜ਼ੀ ਨਾਲ ਕੰਮ ਕਰਨ ਦਾ ਟਾਈਮ ਆ ਕਿਉਂ ਉਧਰੋਂ 20 ਜੂਨ ਤੋਂ ਬਾਅਦ ਹੀ ਝੋਨਾ ਲਾਉਣਾਗਾ ਉਹਦੇ ਕੋਲ ਸਮਾਂ ਸਰਕਲ ਘੁਮਾਉਣਾ ਸਰਕਲ ਘੁਮਾਉਣਾ ਉਹਨੇ ਹਨਾ ਲੇਕਿਨ ਜੇ ਜਿੱਥੇ ਅੱਗ ਨੇ ਕੰਟਰੋਲ ਹੋਣਾ ਗਾ ਉਸ ਉੱਥੇ ਤਾਂ ਸਰਕਾਰ ਆਪਦਾ 1% ਵੀ ਯੋਗਦਾਨ ਨਹੀਂ ਪਾਉਂਦੀ ਕਿੱਥੇ ਹੋਣਾ ਕੰਟਰੋਲ ਜਿਹੜਾ ਅੱਗ ਦਾ ਕੰਟਰੋਲ ਹੋਣਾ ਗਾ ਜਿਹੜੇ ਸਾਡੇ ਮੁਲਾਜ਼ਮ ਭਰਾ ਨੇ ਹੈ ਨਾ ਚਾਹੇ ਉਹ ਜਨਰਲ ਕੈਟਾਗਰੀ ਚਾਹੇ SC 'ਚ ਨੇ ਚਾਹੇ ਕਿਸੇ 'ਚ ਨੇ ਜਿਹੜੇ ਜ਼ਮੀਨ ਦੇ ਮਾਲਕ ਨੇ SC ਪਰਿਵਾਰ ਵੀ ਜ਼ਮੀਨ ਦੇ ਮਾਲਕ ਨੇ ਜ਼ਮੀਨ ਦੀ ਮਲਕੀਅਤ ਹਾਂ ਮਲਕੀਅਤ ਉਹਨਾਂ ਦੇ ਨਾਂ ਬੋਲਦੀ ਆ ਉਹ ਜ਼ਮੀਨਾਂ ਠੇਕੇ 'ਤੇ ਦਿੰਦੇ ਨੇ ਜਿੰਨੇ ਵੀ ਮੁਲਾਜ਼ਮ ਨੇ ਕੋਈ ਥੱਲੇ ਕੋਈ ਪੀਆ ਨਾ ਜਨਰਲ ਕੈਟਾਗਰੀ 'ਚੋਂ ਜਾਂ SC ਭਾਈਚਾਰੇ 'ਚੋਂ BC 'ਚੋਂ ਉਹਦੇ ਕੋਲ 1-2 ਕਿੱਲੇ ਜ਼ਮੀਨ ਆ ਉਹ ਜੇ ਫਾਰਮ ਵੀ ਆਪਦੇ ਨਾਂ 'ਤੇ ਬਣਵਾਉਂਦਾ ਗਾ ਜਿਹੜੀ ਕਿਸਾਨ ਨੂੰ ਸਹੂਲਤ ਆ ਬਿਲਕੁਲ ਅਤੇ ਫਿਰ ਉਦੋਂ ਬਾਅਦ ਪ੍ਰਸ਼ਾਸਨ ਉਦੋਂ ਉਤਲਾ ਪ੍ਰਸ਼ਾਸਨ ਆ ਗਿਆ
ਜਿਵੇਂ ਟੀਚਰ ਆ ਗਏ, ਮਾਸਟਰ ਆ ਗਏ, ਪਟਵਾਰੀ ਆ ਗਏ, ਡਾਕਟਰ ਆ ਗਏ, ਪੁਲਿਸ ਦਾ ਮਹਿਕਮਾ ਆ ਗਿਆ, ਨਹਿਰੀ ਮਹਿਕਮਾ ਆ ਗਿਆ, SGPC ਉਹ ਬਾਅਦ ਦੀ ਗੱਲ ਕਰਦੇ ਆਪਾਂ। ਜਿਹੜੇ ਮੁਲਾਜ਼ਮ ਨੇ 30,000 ਤੋਂ ਲੈ ਕੇ 1,00,000-1.5 ਲੱਖ ਤੱਕ ਤਨਖਾਹ ਲੈਂਦੇ ਨੇ, ਉਹ ਲਗਭਗ ਸਾਰੀ ਜ਼ਮੀਨਾਂ ਦੇ ਮਾਲਕ ਨੇ, ਉਹ ਸਾਰੇ ਜ਼ਮੀਨਾਂ ਦੇ ਮਾਲਕ ਨੇ, ਹੈ ਨਾ। ਮੰਨ ਲਓ 1 ਕਿੱਲਾ ਉਹਨਾਂ ਨੇ ਆਪਦਾ 80,000 ਨੂੰ, 80,000 ਠੇਕਾ ਹੋ ਗਿਆ, ਹੈ ਨਾ। ਆਪਾਂ ਪਿਛਲਾ ਠੇਕਾ ਲਾਉਣਾ, 75,000 ਰੁਪਈਆ ਕਿੱਲਾ ਲੱਗਦਾ, ਹਾਂ 75 ਲਾ ਲਓ। ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਵੀ ਟੀਚਰ, ਮਾਸਟਰ, ਪਟਵਾਰੀ, ਪੁਲਿਸ ਵਾਲਾ ਕਿਸੇ ਨੇ ਐਂ ਕਿਹਾ ਹੋਵੇ, ਲੈ ਭਾਈ ਮੇਰੇ ਖੇਤ ਝੱਗ ਨਾ ਲਾਈ, ਆਪਣਾ ਸੌਦਾ 75 ਦਾ ਸੀਗਾ, ਮੈਂ ਤੈਨੂੰ 2,500 ਰੁਪਈਆ, ਮੈਨੂੰ ਠੇਕਾ 72.5 ਦਾ ਦੇ ਦੇ, ਤੈਨੂੰ ਮੈਂ 2,500 ਰੁਪਈਆ ਛੱਡਤਾ ਕਿੱਲੇ ਮਗਰ। ਜਦਕਿ 2,500 ਰੁਪਈਆ ਛੱਡਣ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਛੱਡਣ ਛਡਾਉਣ ਨਾਲ ਤਾਂ ਆਪਣੀ ਕੰਮ ਹੀ ਨਹੀਂ ਹੈਗਾ। ਨਹੀਂ ਦੇਖੋ, ਉਹਦੇ ਬੱਚੇ ਵੀ ਸਾਹ ਲੈਂਦੇ ਨੇ ਪੰਜਾਬ 'ਚ, ਕਿ ਜਿਹਦੇ ਨੌ ਮਲਕੀ ਆ ਤਾਂ ਉਹ ਜ਼ਿੰਮੇਵਾਰ ਨਹੀਂ ਪ੍ਰਦੂਸ਼ਣ ਦਾ, ਫਿਰ ਇਕੱਲਾ ਕਿਸਾਨ ਹੀ ਬੁਰੇ ਦੇ ਵਾਰ ਬੰਨਦਾ, ਨਾਲੇ ਤਾਂ ਦੇਸ਼ ਦਾ ਢਿੱਡ ਭਰੇ, ਨਾਲੇ ਉਹਨੂੰ ਦੋਸ਼ੀ ਕਰਾਰ ਦੇਈਏ ਵੀ ਤੂੰ ਅੱਗ ਲਾਉਣਾ, ਇਹ ਹੁੰਦੇ ਹੀ ਆਇਆ ਫਿਰ ਵੀ ਕਿਉਂ ਉਹਦੇ, ਉਹ ਬੰਦਾ ਸਾਹ ਨਹੀਂ ਲੈਂਦਾ, ਉਹ ਜ਼ਮੀਨ ਦਾ ਠੇਕਾ ਨਹੀਂ ਲੈਂਦਾ, ਹਾਂ ਉਹ ਉਹਦੇ ਉੱਤੇ ਕੋਈ ਗੱਲ ਨਹੀਂ ਬਾਈ ਜੀ। ਜੇ ਕੱਲ੍ਹ ਨੂੰ ਝੋਨਾ ਖਰੀਦ ਬੰਦ ਹੋ ਜਾਂਦੀ ਆ, ਇਹ 1,200 ਨੂੰ ਨਹੀਂ ਲੈਣਾ, ਇਹ ਵਾਹਣ 50,000 ਨੂੰ, 40,000 ਨੂੰ ਠੇਕੇ 'ਤੇ ਨਹੀਂ ਚੜ੍ਹਨਾ, ਜਦੋਂ ਬਾਈ ਇਨਕਮ ਹੀ ਉਹਨੂੰ ਹਟ ਗਈ, ਫਿਰ ਠੇਕੇ 'ਤੇ ਕਿਉਂ ਲਊਗਾ। ਜਿਹੜਾ ਅੱਜ 80,000 ਰੁਪਇਆ ਮੁਲਾਜ਼ਮ 10 ਕਿੱਲਿਆਂ ਦਾ ਮਾਲਕ ਆ, ਆਪ ਉਹ ਪੰਜਾਬ ਪੁਲਿਸ ਜਾਂ ਕਿਸੇ ਹੈਲਥ ਡਿਪਾਰਟਮੈਂਟ ਜਾਂ ਉਹ ਪਟਵਾਰੀ ਆ, ਜਾਂ ਉਹ ਮਾਸਟਰ ਆ, ਜਾਂ ਉਹ ਨਹਿਰੀ ਡਿਪਾਰਟਮੈਂਟ ਜਾਂ ਕਿਸੇ 'ਚ ਵੀ ਆ, ਉਹ ਤਨਖਾਹ ਲੈਂਦਾ ਹੈਗਾ, ਦੋਨੇ ਮੀਆਂ ਬੀਬੀ ਮੁਲਾਜ਼ਮ ਨੇ 10 ਕਿੱਲੇ ਠੇਕੇ ਦਿੰਦੇ ਨੇਗੇ, ਉਹ ਸਰਕਾਰੀ ਖਰੀਦ ਕਰਕੇ ਦਿੰਦੇ ਨੇ, ਹਾਂ ਉਹ ਪੈਸਾ ਵਸੂਲ ਨਹੀਂ ਸਕਦੇ ਜੇ ਇਹ ਘੱਟ ਜਾ, ਜੇ ਮਤਲਬ ਕਿ ਵੀ ਪ੍ਰਾਈਵੇਟ ਸਰਕਾਰੀ ਖਰੀਦ ਬੰਦ ਹੋ ਜਾਂਦੀ ਆ, ਸੁਪਰੀਮ ਕੋਰਟ ਨਾਲ ਸਿੱਧਾ ਵੇਚਾਂ, ਜੰਗ ਕਿਸਾਨ ਲੜਦੇ ਨੇ, ਇਹ ਲੋਕ ਵੀ ਹਿੱਸੇਦਾਰ ਨੇ ਜ਼ਮੀਨ ਠੇਕੇ ਦੇ ਦੇਣ ਵਾਲੇ, ਬਿਲਕੁਲ, ਕਿਉਂਕਿ ਇਨਕਮ ਇਹਨਾਂ ਨੂੰ ਵੀ ਆ, ਹਾਂ ਇਹ ਕਾਢਦਿਆਂ ਕੋਲ 100-100 ਕਿੱਲਾ ਜ਼ਮੀਨ ਆ, ਉਹ ਉਹ ਸਿੱਧਾ ਸਰਕਾਰ ਮੁਲਾਜ਼ਮਾਂ 'ਤੇ, ਜਿਹੜੀਆਂ ਸੰਸਥਾ ਨੇ ਵੱਡੀਆਂ, ਪ੍ਰਾਚੀਨ ਡੇਰੇ ਜਾਂ ਫਿਰ ਗੁਰਦੁਆਰੇ, ਲੋਕਲ ਗੁਰਦੁਆਰੇ, SGPC ਜਾਂ ਮੰਦਰ ਉਹਨਾਂ ਲਵੇ ਵੀ ਮੋਟੀ। ਹੁਣ ਮੰਨ ਲਾ ਆਪਣੇ ਇੱਥੇ ਲੌਂਗੋਵਾਲ ਪਿੰਡ ਦੇ ਵਿੱਚ ਇੱਕ ਸ਼ਿਵਦਵਾਲਾ ਮੰਦਰ ਹੈਗਾ, ਉਹਦੇ ਕੋਲ 5 ਕਿੱਲੇ ਜ਼ਮੀਨ ਦੇ ਨੇ, 5 ਨੇ ਪਤਾ ਨਹੀਂ 6 ਨੇ, ਉਹ ਲਗਭਗ 80,000 ਨੂੰ ਠੇਕੇ 'ਤੇ ਜਿਹੜੇ ਨੇ, ਉਹ ਕਮੇਟੀ ਵੀ, ਉਹ ਧਰਮ ਦੀ ਜ਼ਮੀਨ ਆ, ਉਹ ਕਮੇਟੀ ਵੀ ਕਿਤੇ ਨਾ ਕਿਤੇ ਇਹ ਨਹੀਂ ਕਹਿੰਦੀ ਵੀ ਆਪਣਾ ਠੇਕਾ 75,000 ਨੂੰ ਹੋ ਗਿਆ, ਭਾਈ ਅਸੀਂ 2,000 ਕਿੱਲੇ ਮਗਰ ਤੇ ਤੋਂ ਘੱਟ ਲਵਾਂਗੇ, ਪਰ ਤਾਂ ਅੱਗ ਨਹੀਂ ਲਾਉਣੀ ਸਾਡੀ। ਨਹੀਂ ਨਹੀਂ, ਜਿਹੜਾ ਗੁਰਦੁਆਰੇ ਦਾ ਮੰਦਰ ਦਾ, ਉਹ ਤਾਂ ਬੋਲੀ ਲਾ ਕੇ ਵੱਧ ਉੱਚਾ ਰੇਟ 'ਤੇ ਚੜ੍ਹਦਾ, ਉਹ ਤਾਂ ਉੱਚੇ ਰੇਟ 'ਤੇ ਚੜ੍ਹਦਾ ਨਾ, ਉਹ ਤਾਂ ਸਭ ਤੋਂ ਮਹਿੰਗਾ ਵਾਹਨ ਹੁੰਦਾ ਪਿੰਡ 'ਚ, ਰਿਕਾਰਡ ਸੈੱਟ ਕਰਦਾ ਉਹ ਠੇਕੇ ਦਾ, ਹਾਂ ਇਹ ਚੀਜ਼ ਹੈ, ਠੀਕ ਹੈ। ਅਤੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਰੋਜ਼ ਤੜਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਕ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਉਹ ਵੀ ਕਿਤੇ ਨਾ ਕਿਤੇ ਗੁਰੂ ਘਰ ਜ਼ਮੀਨਾਂ ਦੇ ਮਾਲਕ ਨੇ, ਉੱਥੇ ਵੀ ਠੇਕੇ 'ਤੇ ਦਿੱਤੀਆਂ ਜਾਂਦੀਆਂ ਨੇ, ਉਹ ਵੀ 2-4,000 ਰੁਪਇਆ ਨਹੀਂ ਠੇਕੇ 'ਚੋਂ ਘਟਾਉਂਦੇ, ਉਹਨਾਂ ਦੀ ਜ਼ਮੀਨਾਂ 'ਚ ਵੀ ਅੱਗ ਲੱਗਦੀ ਹੈ, ਲੱਗਦੀ ਹੈ, ਬਿਲਕੁਲ ਲੱਗਦੀ। ਪਰ ਦੋਸ਼ੀ ਕਿਸਾਨ, ਕਿਉਂ ਕਿਸਾਨ ਇੱਕ ਦੇਸ਼ ਦਾ ਢਿੱਡ ਭਰਦਾ ਨੂੰ, ਤਾਂ ਤੁਸੀਂ ਉਹਨੂੰ ਅੱਜ ਦੋਸ਼ੀ ਕਰਾਰ ਦਿੱਤਾ। ਅਤੇ ਜੇ ਮਸ਼ੀਨਾਂ ਦੀ ਗੱਲ ਕਰੀਏ ਵੀ ਮਸ਼ੀਨਾਂ ਨਾਲ ਕੋਈ ਕੰਟਰੋਲ ਤਾਂ ਮਸ਼ੀਨਾਂ ਨਾਲ ਹੋਇਆ ਨਹੀਂ, ਯਾਰ ਫਿਰ ਉੱਥੇ ਆਪਾਂ ਗੱਲ ਕਰਕੇ ਹਟਿਆ ਨਾ ਪਹਿਲਾਂ, ਮਸ਼ੀਨਾਂ ਤਾਂ ਕਿਸਾਨ ਇੰਨਾ ਮਿਹਨਤੀ ਆ ਪੰਜਾਬ ਦਾ, ਇੰਨਾ ਘੈਂਟ ਕਿਸਾਨ ਹੈਗਾ, ਦੁਨੀਆਂ 'ਚ ਵੀ ਨਹੀਂ ਇਹੋ ਜਿਹਾ ਕਿਸਾਨ ਹੋਣਾ ਮੈਨੂੰ ਲੱਗਦਾ, ਹੈ ਨਾ, ਕਿਉਂਕਿ ਜਿਹੋ ਜਿਹਾ ਕਿਸਾਨ, ਜਿਹੋ ਜਿਹੀ ਸਾਡੀ ਧਰਤੀ ਆ, ਸਾਡਾ ਕਿਸਾਨ ਆ ਮਿਹਨਤੀ। ਜਿਵੇਂ ਜੇ ਵਿੱਚ ਲੋਕ ਕਹਿੰਦੇ ਨੇ ਜ਼ਹਿਰਾਂ, ਤਾਂ ਫਰਟੀਲਾਈਜ਼ਰ ਅਤੇ ਪੈਸਟੀਸਾਈਡ ਤੋਂ ਬਿਨਾਂ ਤਾਂ ਖੇਤੀ ਕਿਤੇ ਹੁੰਦੀ ਵੀ ਨਹੀਂ, ਉਹ ਤਾਂ ਜਦ ਉਹ ਉਸ ਪਾਸੇ ਤਾਂ ਜਾ ਹੀ ਨਾ, ਪਰਾਲੀ ਤਾਂ ਇੰਨੇ ਟਾਈਮ 'ਚ ਸੈੱਟ ਹੋ ਜੂਗਾ ਇੰਨੇ ਟਾਈਮ 'ਚ ਸਾਰਾ ਖਰਚਾ, ਕਿਸਾਨ ਅੱਗ ਨਹੀਂ ਲਾਉਂਦਾ ਜੇ ਖਰਚਾ ਬਚਣ ਲੱਗੇ ਜੇ। ਹਾਂ ਮੰਨ ਲੈ ਸਰਕਾਰ 51 ਕਿਸੇ ਗੁਰਦੁਆਰਿਆਂ ਦਾ, ਸਰਕਾਰ 51 ਕਿਸੇ ਪ੍ਰਾਚੀਨ ਡੇਰਿਆਂ ਦਾ, ਫਿਰ ਉਹ ਸਰਕਾਰ 51 ਕਿਸੇ ਜ਼ਮੀਨਾਂ ਠੇਕੇ 'ਤੇ ਦੇਣ ਵਾਲਿਆਂ ਦਾ, ਆੜਤੀ ਆ ਜਿਹੜੇ ਜ਼ਮੀਨ ਠੇਕੇ ਦਿੰਦੇ ਨੇ, ਉਹਨਾਂ ਨੂੰ ਕਹਿਣਾ ਤੁਹਾਡਾ ਲਾਇਸੈਂਸ ਕੈਂਸਲ ਹੋਊਗਾ ਜੇ ਤੁਹਾਡੀ ਜ਼ਮੀਨ ਚੱਕ ਲੱਗੀ। ਫਿਰ ਜਿਹੜੀ ਨਿੱਜੀ ਜ਼ਮੀਨ ਰਹਿੰਦੀ ਆ ਉਹ 'ਚ ਤਾਂ ਫਿਰ ਉਹਦਾ ਯਾਰ ਨਿੱਜੀ ਜ਼ਮੀਨ ਫਿਰ ਕਿੰਨੇ ਕੁ ਪਰਸੈਂਟ ਰਹੇਗੀ ਬਾਈ? ਉਹ ਤਾਂ 25% ਮੰਨ ਲਓ, ਕਿੰਨੇ ਪਰਸੈਂਟ ਰਹਿ ਜੂਗੀ ਮੈਨੂੰ ਐਂ ਦੱਸ, 25-30%। ਜਦੋਂ ਮੇਰੀ ਗੱਲ ਸੁਣ, ਜਦੋਂ ਪ੍ਰਾਚੀਨ ਡੇਰੇ ਗੁਰਦੁਆਰੇ ਮੰਦਰਾਂ ਅਤੇ ਮੁਲਾਜ਼ਮਾਂ ਦੀਆਂ ਜ਼ਮੀਨਾਂ 'ਤੇ ਕੰਟਰੋਲ ਹੋ ਗਿਆ, ਹਾਂ ਆਪਣੀ ਠੇਕੇ 'ਤੇ ਲੈਣ ਵਾਲੀ ਠੇਕੇ 'ਤੇ, 50% ਧੂੰਆਂ ਖਤਮ ਹੋਜੂ, ਵੱਧ ਹੋਜੂ, ਹੈਂ ਵੱਧ ਹੀ ਹੋਜੂ। ਇਹੋ ਜਿਹੇ ਗੁਰੂ ਘਰ ਪਏ ਨੇ ਜਿੱਥੇ 1,000-1,000 ਏਕੜ ਜ਼ਮੀਨ ਆ, ਹੈਗੀ ਆ ਆਪਣੇ ਵੀ ਕਾਫੀ ਜ਼ਿਆਦਾ, 100+ ਤਾਂ ਆਪਣੇ ਡੇਰੇ ਕੋਲ, ਮੰਨ ਲਓ 100+ ਹੋਏਗੀ, ਫਿਰ ਸ਼੍ਰੋਮਣੀ ਕਮੇਟੀ ਅਤੇ ਗੁਰਦੁਆਰੇ ਮਸਤੋਣਾ ਸਾਹਿਬ ਕੋਲ ਵੀ ਕਿੰਨੀ ਜ਼ਮੀਨ ਹੈਗੀ? ਬਹੁਤ ਜ਼ਿਆਦਾ, 800-900 ਏਕੜ ਦੇ ਲਗਭਗ ਹੈ, ਬਾਕੀ ਉਹ ਐਸ਼ਾਲ ਜ਼ਮੀਨ ਖਰੀਦ ਲੈਂਦੇ ਨੇ ਪਤਾ ਹੀ ਨਾ, ਠੀਕ ਹੈ ਨਾ।
ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ। ਨਹੀਂ ਉਹ ਤਾਂ ਵੱਡੇ ਮਤਲਬ ਵੱਡੇ ਆ ਗਏ ਪੈਸੇ ਦੇ ਵਿੱਚ। ਹੁਣ ਮੰਨ ਲਓ ਇੱਕ ਟੱਕ ਨੂੰ 80,000 ਨੂੰ ਅੱਜ ਠੇਕੇ 'ਤੇ ਚਾੜਤਾ, ਠੇਕਾ ਟੁੱਟਣ ਠੇਕੇ ਦੀ ਬੋਲੀ ਟੁੱਟ ਗਈ ਤੇਰੇ ਨਾਂ 'ਤੇ, ਉਹ ਤੋਂ ਬਾਅਦ ਤੈਨੂੰ ਕਹਿਣ ਲੱਗੀ ਤੈਨੂੰ ਅਸੀਂ ਅਗਲੀ ਕਿਸ਼ਤ ਦੇ ਵਿੱਚ 2500 ਰੁਪਇਆ ਕਿੱਲੇ ਮਗਰ ਲੈਂਦੇ ਨਹੀਂ ਜਿੱਥੋਂ ਅਸੀਂ ਲੈਸ ਕਰਾਂਗੇ, ਲੈਸ ਕਰਾਂਗੇ ਪਰ ਸਾਡੀ ਜ਼ਮੀਨ ਚੱਕ ਨਾ ਲੱਗੇ। ਇਹ ਹੋਊ ਕਿਵੇਂ? ਆਪ ਤੋਂ ਨਹੀਂ ਹੁੰਦਾ ਇਹ ਜੇ ਸਰਕਾਰ ਜੇ ਜਿੰਨਾ ਕਿਸਾਨਾਂ ਵਾਂਗ ਸਰਕਾਰ ਭੱਜਦੀ ਆ ਉਹ ਇਹਨਾਂ ਮਗਰ ਭੱਜੇ, ਉਹ ਇਹਨਾਂ ਮਗਰ ਭੇਜੇ। ਫਿਰ ਹੋ ਸਕਦਾ ਹੁਣ ਜਿਹੜੇ ਮੁਲਾਜ਼ਮ ਸਾਨੂੰ ਪਰਚਾ ਕਰਨ ਆਉਂਦੇ ਨੇ ਉਹਨਾਂ ਦੀਆਂ ਜ਼ਮੀਨਾਂ ਕਿਤੇ ਨਾ ਕਿਤੇ ਠੇਕੇ ਦਿੱਤੇ ਨੂੰ ਅੱਗ ਲੱਗੀ ਜਾਂਦੀ ਆ। ਨਹੀਂ ਉਹ ਖੁਦ ਅਫਸਰ ਦੇ ਖੇਤ 'ਚ ਲੱਗ ਗਈ ਨਾ। ਹੁਣ ਤੁਸੀਂ ਦੇਖੋ ਬਲਾਕ ਅਫਸਰ ਆ, ਸਾਦਕ ਬਲਾਕ ਹੈਗਾ ਬਠਿੰਡੇ ਦੇ ਵਿੱਚ ਬਲਾਕ ਅਫਸਰ ਆ, ਨੈੱਟ 'ਤੇ ਖਬਰ ਚੱਲ ਗਈ, ਉੱਥੇ ਲੋਕਾਂ ਨੇ ਕਿਹਾ ਵੀ ਹੁਣ ਤੁਸੀਂ ਇਹਨੂੰ ਸਨਮਾਨਿਤ ਕਰੋਗੇ ਇਹਦੇ ਪਰਚਾ ਕਰੋਗੇ। ਹਾਂ ਉਹ ਉੱਤੇ ਲੋਕਾਂ ਨੇ ਕਿਹਾ ਕਿਉਂਕਿ ਜਦੋਂ ਅਫਸਰਾਂ ਦੇ ਖੇਤਾਂ 'ਚ ਅੱਗ ਲੱਗੀ ਜਾਂਦੀ ਫਿਰ ਲੋਕ ਕਹਿਣਗੇ ਅਸੀਂ ਕਿਉਂ ਨਾ ਲਾਈਏ। ਦੇਖ ਜਿਹੜਾ ਯਾਰ ਕਿਸਾਨ ਆ, ਕਿਸਾਨ ਨੇ ਕਿਸਾਨ ਨੇ ਤਾਂ ਤੀਲੀ ਲਾਉਣੀ ਆ, ਲਾਉਣੀ ਹੈ ਨਾ ਲਾਉਣੀ ਉਹ ਤਾਂ ਲਾਉਣੀ, ਪਰ ਉਹ ਤੀਲੀ ਨੂੰ ਰੋਕਣ ਵਾਸਤੇ ਇਕੱਲਾ ਕਿਸਾਨ ਦਾ ਸਹਿਯੋਗ ਥੋੜ੍ਹੀ ਆ। ਜਿਹਦੇ ਨਾਂ 'ਤੇ ਮਲਕੀਅਤ ਬੋਲਦੀ ਆ, ਚਾਹੇ ਉਹ ਗੁਰਦੁਆਰਾ, ਚਾਹੇ ਮੰਦਰਾਂ, ਚਾਹੇ ਉਹ ਡੇਰਾ ਗਾ, ਚਾਹੇ ਉਹ SSP ਆ, ਚਾਹੇ MLA ਕਿਉਂ ਨਾ ਹੋਵੇ, ਚਾਹੇ ਖੁਦ ਮੁੱਖ ਮੰਤਰੀ ਕਿਉਂ ਨਾ ਹੋਵੇ, ਲੀਡਰਾਂ ਦੇ ਸਾਬਕਾ ਮੁੱਖ ਮੰਤਰੀ ਕਿਉਂ ਨਾ ਹੋਵੇ, ਸਾਬਕਾ MLA ਕਿਉਂ ਨਾ ਹੋਵੇ, ਉਹ ਕਿਹੜਾ ਸਾਰੀ ਖੇਤੀ ਕਰਦੇ ਨੇ ਯਾਰ। ਜਿਹਨੇ ਇੱਕ ਵਾਰੀ ਚੋਣ ਲੜ ਲਈ ਉਹ ਖੇਤੀ ਨਹੀਂ ਕਰਦਾ, ਉਹ ਨਹੀਂ ਕਰ ਸਕਦਾ, ਉਹ ਠੇਕੇ ਦਿੰਦੇ ਨੇ ਸਾਰਾ ਵਾਹਨ ਲੀਜ਼ 'ਤੇ, ਲੀਜ਼ 'ਤੇ ਦਿੰਦੇ ਨੇ ਯਾਰ। ਐਗਰੀਕਲਚਰ ਡਿਪਾਰਟ ਦੇ ਵਿੱਚ ਕਿੰਨੇ ਕੁ ਆਪਣੇ ਪਰਮ ਮਿੱਤਰ ਬੰਦੇ ਨੇਗੇ ਜਿਹੜੇ ਜ਼ਮੀਨ ਠੇਕੇ ਦਿੰਦੇ ਨੇ, ਉਹ ਖੁਦ ਮਹਿਕਮਾ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਯੂਨੀਵਰਸਿਟੀ ਲੁਧਿਆਣਾ ਦਾ PAU ਉਹਦੇ ਵਿੱਚ ਉੱਥੇ ਰਾਬਤਾ ਹੈਗਾ, ਕੁਛ ਅਫਸਰ ਉੱਥੇ ਨਾ ਕੁਛ ਡਾਕਟਰ ਹੈਗੇ ਇਹ ਜਿਹੜੇ ਨੇ ਜਿਹੜੇ ਜ਼ਮੀਨ ਠੇਕੇ 'ਤੇ ਦਿੰਦੇ ਨੇ ਝੋਨਾ ਲਾਉਣ ਵਾਸਤੇ, ਕਣਕ ਬੀਜਣ ਵੇਲੇ ਉਹ ਅੱਗ ਨਹੀਂ ਲਾਉਂਦੇ, ਖੁਦ ਆਪ ਬੀਜਦੇ ਨੇ, ਠੀਕ ਹੈ, ਆਪਦੇ ਮੁਲਾਜ਼ਮ ਰੱਖਦੇ ਨੇ, ਖੁਦ ਆਪ ਬੀਜਦੇ ਨੇ ਕਣਕ। ਅੱਛਾ 6 ਮਹੀਨੇ 'ਤੇ ਦਿੰਦੇ ਨੇ, 6 ਮਹੀਨੇ ਵਾਸਤੇ ਦੇ ਤੀ, ਅੱਗ ਲਾਉਣ ਦੇ ਸਮੇਂ ਕੀ ਕਰਦੇ ਨੇ ਉਹ ਆਪ ਬੀਜਦੇ ਨੇ, ਉਹ ਪਰਾਲੀ ਵਿੱਚ, ਪਰ ਉਹ ਪਰਾਲੀ ਵਿੱਚ। ਤੁਸੀਂ ਦੇਖੋ ਮੈਂ ਅੱਜ ਕਿਸੇ ਬੰਦੇ ਨੂੰ ਸੇਧ ਦਿੰਦਾ ਵੀ ਭਾਈ ਤੂੰ ਪਰਾਲੀ ਨੂੰ ਅੱਗ ਨਾ ਲਾ, ਮੇਰੇ ਕੋਲ ਆਪਦਾ ਬਲਬੂਤਾ ਚਾਹੀਦਾ, ਮੈਂ ਫੇਰ ਹੀ ਰੋਕੂ। ਪਹਿਲਾਂ ਆਪਾਂ ਨਾ ਲਾਉਂਦੇ ਹੋਈਏ, ਹੁਣ ਸਰਕਾਰ ਅੱਗ ਰੋਕਦੀ ਆ, ਸਰਕਾਰ ਆਪਦੇ ਘਰ ਤੋਂ ਸ਼ੁਰੂ ਨਹੀਂ ਕਰਦੀ, ਉਹਨਾਂ ਦੇ ਖੇਤ 'ਚ ਲੱਗਦੀ ਆ, ਸਰਕਾਰੀ ਖੇਤ 'ਚ ਅੱਗ ਲੱਗਦੀ ਆ ਆਪਦੇ, ਤਾਂ ਉਹਨੇ 1-20% ਮੈਨੂੰ ਨਹੀਂ ਲੱਗਦਾ ਵੀ 1-20% ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਵਿੱਚ ਹੋਣਗੇ ਇਹੋ ਜਿਹੀ ਗੱਲ ਨਹੀਂ ਆਪਣੀ ਨਜ਼ਰ ਤੋਂ। ਜਿਵੇਂ ਯੂਨੀਵਰਸਿਟੀ ਦੇ ਵਿੱਚ ਇੱਕ ਡਾਕਟਰ ਸਾਹਿਬ ਨੇ ਉਹ ਕਣਕ ਦੀ ਖੇਤੀ ਮਹੀਆਂ ਤੋਂ ਬਜਾਉਂਦੇ ਨੇ, ਕੋਲੇ ਖੜ ਕੇ ਐਤਵਾਰ ਨੂੰ ਉਹ ਟਾਈਮ ਕੱਢਦੇ ਨੇ, ਉਹਨਾਂ ਕੋਲ ਮੁਲਾਜ਼ਮ ਰੱਖੇ ਨੇ, ਉਹ ਅੱਗ ਨਹੀਂ ਲਾਉਂਦੇ, ਇਹ 1% 'ਚ ਆ ਗਏ ਨਾ। ਐਂ ਤਾਂ ਬਹੁਤ ਲੋਕ ਹਟ ਗਏ, ਬਹੁਤ ਹਟ ਬਹੁਤ ਗਏ ਆਪਣੇ ਵੀ, ਹੁਣ ਤਾਂ ਆਲੇ ਦੁਆਲੇ ਕਾਫੀ ਹਟ ਗਏ, ਕਾਫੀ ਹਟ ਗਏ। ਹਾਂ ਮੈਂ ਇੱਕ ਉਦਾਹਰਨ ਦਿੰਦਾ ਹੁਣ ਰਣਸਿੰਘ ਪਿੰਡ ਦੀ, ਉੱਥੇ ਦੇ ਲੋਕਾਂ ਨੂੰ ਇੱਕ ਵਹਿਮ ਹੀ ਹੋ ਗਿਆ ਵੀ ਜੇ ਅਸੀਂ ਅੱਗ ਲਾਤੀ ਸਾਡੇ ਆਲੂ ਨਹੀਂ ਹੋਣਾ। ਨਹੀਂ ਉਹ ਫਿਰ ਹੈਗਾ ਵੀ ਕਿਤੇ ਨਾ ਕਿਤੇ ਆਲੂ ਹੁੰਦਾ ਵੀ ਘੱਟ ਹੈ, ਉਹ ਤਾਂ ਬਾਈ ਕਮਾਲ ਹੋ। ਉੱਥੇ ਨਾ 1 ਕਿੱਲਾ ਪਰਾਲੀ ਦਾ ਝਾੜ ਲਿਆ, ਪਰਾਲੀ ਸਟਾਕ ਕਰਦੇ ਨੇ ਲੋਕ ਉਹ ਆਲੂ ਢੱਕਣ ਵਾਸਤੇ ਪੱਟਣ ਵੇਲੇ, ਠੀਕ ਹੈ ਵੀ ਰੰਗ ਇਹਦਾ ਰੰਗ ਨਾ ਖਰਾਬ ਹੋ ਜਾਵੇ। ਉਹ 1 ਕਿੱਲਾ ਪਰਾਲੀ ਦਾ ਝਾੜ ਕੇ ਪਰਾਲੀ ਪੂਰੀ ਬਾਹਲੇ ਪਿਆਰ ਨਾਲ ਸਾਂਭ ਕੇ ਰੱਖਦੇ ਨੇ, ਸਾਡੀ ਪਰਾਲੀ ਨਾ ਖਰਾਬ, ਉਹਨਾਂ ਨੇ ਆਲੂ ਢੱਕਣੇ ਹੁੰਦੇ ਨੇ, ਹੈ ਨਾ। ਉਹਨਾਂ ਨੇ ਆਲੂ ਬੀਜ ਤੇ ਉਹਨੂੰ ਤਾਂ ਉਹਦੇ ਵਿੱਚ ਤਾਂ ਪਰਾਲੀ ਨਹੀਂ ਵਾਹਣ 'ਚ, ਪਹਿਲਾਂ ਤਾਂ ਉਹਦੇ ਆਲੂ ਨਰਮ ਰਹਿ ਗਿਆ, ਠੀਕ ਹੈ ਯੂਰੀਆ ਵੱਧ ਖਾਧਾ ਉਹਨੇ, ਫਿਰ ਉਹ ਦੂਜੀ ਫਸਲ ਲਾਉਂਦੇ ਨੇ ਮੱਕੀ ਦੀ ਪਾਪਕੋਰਨ ਦੀ, ਉਹ ਰਹਿ ਗਈ ਬਾਈ ਜੀ। ਉਹ ਬੰਦੇ ਨੇ ਮੈਨੂੰ ਫੋਟੋਆਂ ਪਾਈਆਂ, 1 ਫੁੱਟ ਟਾਂਡਾ ਨੀਵਾਂ ਰਹਿ ਗਿਆ ਉੱਥੇ ਜਿੱਥੇ ਪਰਾਲੀ ਨਹੀਂ ਵਾਹੀ ਦੂਜੇ ਨਾਲ, ਦੂਜੇ ਨਾਲ 1 ਫੁੱਟ, 1 ਫੁੱਟ ਦੇ ਵਿੱਚ ਕਿੰਨਾ ਮਟੀਰੀਅਲ ਹੋ ਗਿਆ। ਹਾਂ ਹੁਣ ਤੁਸੀਂ ਹਿਸਾਬ ਲਾਓ ਵੀ ਕਿਤੇ ਨਾ ਕਿਤੇ ਜਿਹੜੀ ਮੱਲੜ ਆ ਜ਼ਮੀਨ, ਜ਼ਮੀਨ ਦੇ ਵਿੱਚ ਯਾਰ ਇਕੱਲੀ ਪਰਾਲੀ ਗੀ, ਤੁਸੀਂ ਜ਼ਮੀਨ 'ਚ ਕੁਛ ਪਾ ਲਓ ਉਹ ਉਹਦਾ ਘਰ ਨਹੀਂ ਪੂਰਾ ਹੁੰਦਾ, ਉਹ ਉਹਨੂੰ ਤਾਂ ਉਹਨੇ ਤਾਂ ਤੱਤ ਦੇਣੇ ਦੇਣੇ ਨੇਗੇ। ਪਰਾਲੀ ਨਾਲੋਂ ਸਰੋਂ ਦਾ ਨੀਰਾ ਅਤੇ ਸਰੋਂ ਦੇ ਕਰਚੇ ਉਹ ਤਾਂ ਬਾਲੀ ਕਿਤੇ ਜ਼ਿਆਦਾ ਤਾਕਤ ਦਿੰਦੇ ਨੇ, ਉਹ ਤਾਂ ਮੱਕੀ ਵਾਸਤੇ, ਮੱਕੀ ਦੇ ਵਿੱਚ ਰਿਜ਼ਲਟ ਉਹ ਤਾਂ ਕਿਤੇ ਜ਼ਿਆਦਾ ਤਾਕਤ ਦਿੰਦੇ ਨੇ ਯਾਰ, ਜ਼ਮੀਨ ਦੀ ਰੂਹ ਬਦਲ ਦਿੰਦੇ ਨੇ, ਸਰੋਂ ਦਾ ਤੂੜੀ ਅਤੇ ਸਰੋਂ ਦਾ ਕਰਚਾ। ਫੁੱਟ ਰੋਡ ਦੀ ਇੱਕ ਬਿਮਾਰੀ ਆਉਂਦੀ ਹੁੰਦੀ ਆ ਉਹ ਖਤਮ ਕਰ ਦਿੰਦਾ, ਹਾਂ ਪੈਰ ਕਰਨਾ, ਹਾਂ ਮੂੰਗੀ ਦਾ ਮੱਲੜਾ ਉਹ ਲੱਗਦਾ, ਉਹ ਤਾਂ ਜਿਹੜੀ ਕੁਦਰਤੀ ਚੀਜ਼ ਉੱਗਿਆ ਹੀ ਇਹਦੇ ਵਿੱਚੋਂ ਉਹ ਵਿੱਚੀ ਰਲ ਜਾਏ, ਵਿੱਚੀ ਰਲ ਜਾਏ ਤਾਂ ਉਹ ਤੱਤ ਲੈ ਕੇ ਪੈਦਾ ਹੋਈ ਆ, ਤੱਤ ਵਿੱਚੀ ਛੱਡੂ ਤੇ ਇਹਦਾ ਫਿਰ ਹੁਣ ਜਿਵੇਂ ਇਹ ਚੀਜ਼ ਤਾਂ ਨਹੀਂ, ਇਹ ਚੀਜ਼ ਹੁਣ ਸਰਕਾਰ ਨੇ ਅਸੀਂ 2012 ਤੋਂ ਲਾ ਕੇ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਫਿਰ ਯੂਨੀਵਰਸਿਟੀਆਂ ਐਗਰੀਕਲਚਰ ਡਿਪਾਰਟਮੈਂਟਾਂ ਦੇ ਮੀਟਿੰਗਾਂ ਕਿੰਨੀਆਂ ਅਟੈਂਡ ਕਰੀਆਂ ਮੈਂ, ਮੈਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਵੀ ਧੂੰਏ ਦੇ ਨਾਲ ਜਿਹੜੀ ਪੀਸੀ ਪਈ ਸੀ 2016 'ਚ ਪਤਾ ਨਹੀਂ 15 'ਚ 17 'ਚ, ਠੀਕ ਹੈ ਉਹ ਵੀ ਮੈਂ ਇੱਕ
अटेंड की अटेंड करी है भी जज होंगे सुतंत्र कुमार ठीक है ठीक है ना उत्थे भी मैं गया होयांगा इस पराली के मसले च ते जिहड़ी आ स्कीम बनी आ इहदे विच भी किते ना किते असीं एक दो मीटिंगा अटेंड करियां ने जिहड़ी आ सारियां मशीनां ते सबसिडी आई है पर सबसिडी मशीनां दी सबसिडी हल नहीं पर हुण जिवें हल तां सीधे तौर ते पैसा सीधे तौर ते ਜਾਂ ਤਾਂ ਸਰਕਾਰ ਆਪਦੀਆਂ ਪੰਚਾਇਤੀ ਜ਼ਮੀਨਾਂ ਗੁਰਦੁਆਰਿਆਂ ਨੂੰ ਨੋਸ਼ਟ ਕੱਢੇ ਮੰਦਰਾਂ ਨੂੰ ਨੋਸ਼ਟ ਕੱਢੇ ਤੇ ਉਹੀ ਗੱਲ ਇੱਕ ਵਾਰੀ ਆਪਾਂ ਮੋੜ ਮੋੜ ਕਰਦੇ ਬੁਰੀ ਲੱਗਦੀ ਹੁੰਦੀ ਹੈ ਨਾ ਆਪਾਂ ਅੱਗੇ ਵੀ ਆਪਦੇ ਮੁਲਾਜ਼ਮਾਂ ਨੂੰ ਇੱਕ ਵਾਰੀ ਨੋਸ਼ਟ ਕਰ ਵੀ ਜੇ ਤੁਹਾਡੀ ਜ਼ਮੀਨ 'ਚ ਅੱਗ ਲੱਗ ਗਈ ਅਸੀਂ ਤੁਹਾਡੀ ਤਨਖਾਹ 'ਚੋਂ ਪੈਸੇ ਕੱਟ ਲੈਂਦੇ ਹੁਣ ਇੱਕ HS ਫੂਲਕੇ ਦੀ ਇੱਕ ਆਪਾਂ ਛੋਟੀ ਜਿਹੀ ਕਲਿੱਪ ਸੁਣਦੇ ਹਾਂ ਨਾ ਉਹ ਕਹਿੰਦੇ ਨੇ ਵੀ ਜੇ ਤੁਸੀਂ ਅੱਗ ਲਾਉਣੋਂ ਨਾ ਹਟੇ ਤਾਂ MSP ਬੰਦ ਹੋ ਜੂਗੀ ਹੋ ਸਕਦੀ ਹੈ ਉਹਨਾਂ ਨੇ ਹੋ ਸਕਦੀ ਹੈ ਨਾ पर पंजाब सरकार ने की तंदुआ पिया जे वो आपके मुलाजमान कह दे ले भाई छोटी तनखाह चो 50% कट ला देंगे छोटे वाहन चक ला गए फिर जरक देने इंस्टेंट हल हो एक एक 50% मसला तो हल असी सरकार ने आपके घर तो शुरू कर लेना नोश्त का यार एक सबका MLA सबका मंत्री साब मौजूदा MLA भी एक सरकार वालों जे ईमानदार आपके आप भगवंत सिंह मान कहना भाई ईमानदारी पंजाब चलाना है ना जे ईमानदारी की मिसाल कायम करनी आ तो 2024 दे विच झोना वढ़ना गा अक्तूबर तक किसानां नूं छड्ड के आपदे मुलाजमां नूं प्राचीन मंदरां गुरद्वारियां नूं डेरियां नूं हाँ जिन्ना भी मतलब जमीन की मलकीयत मलकीयत जिन्नी ठेके ते चढ़दी है जमीन सारयां नूं नोटिस दे सारयां नूं इक नोटिस दे दे वी तुहाडी तनखाह चो भाई मैं तुहाडी तनखाह ते जुर्माना लाऊंगा मैं तां 5000 पर एकड़ दा लाऊंगा ओह आप ही 2500 सुट्टणी ਬਾਈ ਜੀ ਉਹ ਕੋਈ ਹੱਲ ਕਰਨ ਉਹ ਕਰਨਗੇ ਉਹ ਅੱਛਾ ਜਦੋਂ ਮੰਨ ਲਾ ਅੱਜ ਆਪਾਂ 10 ਕਿੱਲੇ ਠੇਕੇ 'ਤੇ ਲੈਂਦੇ ਹਾਂ ਆਪਾਂ ਨੂੰ ਬੰਦਾ ਕਹਿੰਦਾ ਮੇਰੀ ਜ਼ਮੀਨ ਚੱਕ ਨਾ ਲਓ ਆਪਣਾ ਸੌਦਾ ਹੋ ਗਿਆ 80,000 ਨੂੰ ਮੈਨੂੰ ਤੁਸੀਂ 3000 ਪ੍ਰਤੀ ਕਿੱਲੇ ਦਾ ਘੱਟ ਦੇ ਦਿਓ ਦਸ ਦਾ 30 ਜੇ ਅੱਜ ਇੱਕ ਮੰਨ ਲਾ ਅੱਜ ਤਾਂ ਅਸੀਂ ਅੱਜ ਤਾਂ ਜ਼ਮੀਨਾਂ ਠੇਕੇ 'ਤੇ ਦੇਣ ਵਾਲੇ ਆਪਾਂ 3000 ਕਿੱਲੇ ਦਾ ਨਹੀਂ ਛੱਡਦੇ ਜੇ ਕੱਲ੍ਹ ਨੂੰ MSP ਬੰਦ ਹੋ ਜਾਂਦੀ ਆ ਫਿਰ ਕਿਸਾਨ ਤਾਂ ਡਰੂ ਵੀ ਯਾਰ 40,000 ਨੂੰ ਠੇਕੇ ਦੇ ਲੈ ਲਿਆ ਵੀ ਆਪਣਾ ਝੋਨਾ ਚੱਕਿਆ ਜਾਊ ਵਿਕਜੂ ਨਾ ਵਿਕੂ ਕਿਵੇਂ ਵਿਕੂ ਇਹਨੂੰ ਕਿੱਥੇ ਵੇਚਾਂਗੇ ਅਸੀਂ ਹੁਣ ਜਿਹੜਾ 2203 ਰੁਪਈਆਂ ਦਾ ਰੇਟ ਹੈਗਾ MSP ਵਾਲਾ ਹੈਨਾ ਕਿਸਾਨ ਉਸੇ ਕਰਕੇ ਹੀ 80,000 ਠੇਕਾ ਵੱਧ ਗਿਆ ਉਸੇ ਕਰਕੇ ਗਿਆ ਕਿਉਂਕਿ ਜੇ ਰੇਟ ਵੱਧਦਾ ਤਾਂ ਹੀ ਹਰ ਸਾਲ ਠੇਕਾ ਵੱਧਦਾ ਜਿੱਦੇ ਸਰਕਾਰੀ ਰੇਟ ਵੱਧ ਜਾਂਦਾ ਫਸਲ ਦਾ ਉਹਦੇ 4000 ਰੁਪਏ ਕਿੱਲਾ ਠੇਕਾ ਵੱਧ ਜਾਂਦਾ ਹਾਂ ਰੇਟ ਘੱਟ ਵੱਧਦਾ ਠੇਕਾ ਡਬਲ ਵੱਧਦਾ ਹਾਂ ਫਿਰ ਕਿਸਾਨ ਬੜਾ ਸੋਚ ਸਮਝ ਕੇ ਲਊਗਾ ਯਾਰ ਆਪਾਂ ਇਹ ਵਾਹਣ ਤਾਂ ਲੈ ਲਿਆ 60,000 ਨੂੰ ਕਿੱਲਾ ਠੇਕੇ 'ਤੇ ਜੇ ਝੋਨਾ ਆਪਣਾ 1000 ਰੁਪਏ ਵਿਕਿਆ ਇੱਧਰੋਂ ਪੈਸਟੀਸਾਈਡ ਦੇ ਖਰਚੇ ਵੀ ਮਹਿੰਗੇ ਹੋ ਗਏ ਕੰਪਾਈਨਾਂ ਦੇ ਖਰਚੇ ਵੀ ਮਹਿੰਗੇ ਹੋ ਗਏ ਵੀ ਵਿਕੂ ਉਹ 1200 ਨੂੰ ਉਹ ਕੰਪਾਈਨ ਵਾਲੇ ਨੂੰ ਪੈਸੇ ਘੱਟ ਨਹੀਂ ਕਰ ਸਕਦਾ ਪੈਸਟੀਸਾਈਡ ਨੂੰ ਪੈਸੇ ਨਹੀਂ ਘੱਟ ਕਰ ਸਕਦਾ ਲੇਬਰ ਨੂੰ ਪੈਸੇ ਨਹੀਂ ਘੱਟ ਕਰ ਸਕਦਾ ਉਹ ਸਿੱਧਾ ਨੂੰ ਸਿੱਧਾ ਅਸਰ ਕਿਹਦੇ ਪਾਉਣਾ ਜਿਹਨੇ ਜ਼ਮੀਨ ਠੇਕੇ 'ਤੇ ਦੇਣੀ ਜਿਹੜੇ ਜ਼ਮੀਨ ਠੇਕੇ 'ਤੇ ਦਿੰਦੇ ਨੇ ਇੱਕ ਵਾਰੀ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਤੁਹਾਡਾ ਵਾਹਨ 80,000 ਨੂੰ ਨਹੀਂ ਚੜ੍ਹਦਾ ਜੇ ਸੁਪਰੀਮ ਕੋਰਟ ਦੇ ਵਿੱਚੋਂ MSP ਬੰਦ ਹੋ ਗਈ ਵੱਡੀ ਗੱਲ ਤਾਂ ਇਹੀ ਅੱਜ ਤਾਂ ਆਪਾਂ 80,000 ਦੇ ਵਿੱਚੋਂ 2,000-2500 ਰੁਪਇਆ ਠੇਕਾ ਕਢਾਉਣਾ ਗਾ ਜ਼ਿਮੀਦਾਰ ਨੂੰ ਕਹਿਣਾ ਵੀ ਮੈਂ ਆਪਣਾ ਸੌਦਾ 75 ਨੂੰ ਹੋ ਗਿਆ ਮੈਂ ਤੇਥੋਂ 75 ਲਊਂ ਮੇਰੀ ਜ਼ਮੀਨ ਚੱਕ ਨਾ ਲਾਈ ਕੱਲ ਨੂੰ ਨਹੀਂ ਅੱਧ ਵੀ ਨਹੀਂ ਰਹਿਣਾ ਆਉਣ ਵਾਲੇ ਸਮੇਂ 'ਚ ਫਿਰ ਅੱਧ ਵੀ ਨਹੀਂ ਰਹਿਣਾ ਫਿਰ ਤਾਂ ਕਿਸਾਨ ਡਰੂਗਾ ਨਾ ਵੈਸੇ ਇਹ ਚੀਜ਼ ਤਾਂ ਹੋ ਸਕਦਾ ਹੋ ਜੇ ਹੋ ਸਕਦਾ ਨਾ ਹੋਵੇ ਹੁਣ ਫਿਊਚਰ ਕੀ ਆ ਲੱਗਦਾ ਕੀ ਆ ਵੀ ਬਣੂ ਕੀ ਪਰਾਲੀ ਵਾਲੇ ਮੁੱਦੇ ਦਾ ਗਾਹਾਂ ਜਿਹੜੇ ਹਿਸਾਬ ਨਾਲ ਸਰਕਾਰ ਚੱਲ ਦੇਖੋ ਜੇ ਤਾਂ ਸਰਕਾਰ ਪੰਜਾਬ ਸਰਕਾਰ ਨੇ ਪੰਜਾਬ ਦਾ ਕਿਸਾਨ ਬਚਾਉਣਾ ਹੋਇਆ ਜੇ ਤਾਂ ਇੱਦਾਂ ਦਾ ਕੁਛ ਕਰਦਾ ਜੇ ਤਾਂ ਆਹ ਕੁਛ ਕਰਤਾ ਆਪਦੇ ਮੁਲਾਜ਼ਮਾਂ ਨੂੰ ਠੱਲ ਪਾ ਲਈ ਪ੍ਰਾਚੀਨ ਗੁਰਦੁਆਰੇ ਮੰਦਰਾਂ ਨੂੰ ਠੱਲ ਪਾ ਲਈ ਉਹ ਬਹੁਤ ਵੱਡੀ ਗੱਲ ਆ ਹਨਾ ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਬਹੁਤ ਵੱਡੀਆਂ ਨੇ ਆਪਦੇ MLA ਦੇ ਸਾਬਕੇ MPA ਜਿੰਨਾ ਜ਼ਮੀਨ ਠੇਕੇ ਦਿੰਦੇ ਨੇ ਜੇ ਤਾਂ ਇਹਨਾਂ ਨੂੰ ਇਹਨਾਂ 'ਤੇ ਪਾ ਲਈ ਠੱਲ ਫਿਰ ਤਾਂ 50-70% ਅੱਗ ਰੁਕ ਜੂਗੀ ਜੇ ਇਹ ਨਾ ਹੋਇਆ ਤਾਂ ਫੂਲਕਾ ਸਾਹਿਬ ਨੇ ਕਹੀ ਦਿੱਤਾ ਵੀ ਕੇਸ ਚੱਲਦਾ ਹਨਾ ਵੀ ਫਿਰ ਤੁਸੀਂ ਤਿਆਰ ਰਹੋ ਜਿਹੜੇ 3 ਅਸੀਂ ਉੱਥੇ 1 ਸਾਲ ਧੂਹੇ ਰਗੜਾ ਕੇ ਰੋਡਾਂ 'ਤੇ ਬਿੱਲ ਬੈਕ ਕਰਾਏ ਸੀਗੇ ਹੈ ਨਾ ਉਹ ਬਿੱਲ ਫਿਰ ਸੁਪਰੀਮ ਕੋਰਟ ਵਿੱਚ ਵੀ ਆਉਣਗੇ ਫਿਰ ਹੱਲ ਨਹੀਂ ਹੋਣਾ ਫਿਰ ਸਾਨੂੰ 1000 ਨੂੰ ਵੀ ਵੇਚਣੀ ਪਊ ਸਾਨੂੰ 900 ਨੂੰ ਵੀ ਵੇਚਣੀ ਪਊ ਸਾਨੂੰ 1200 ਨੂੰ ਵੀ ਵੇਚਣੀ ਪਊ ਉਹ ਤਾਂ ਫਿਰ ਡਿਮਾਂਡ ਆ
ਵੀ ਬਾਹਰ ਨੂੰ ਇੰਪੋਰਟ ਕਿੰਨਾ ਚੌਲ ਹੁੰਦਾ ਗਾ, ਕਿੰਨੀ ਚੌਲ ਦੀ ਡਿਮਾਂਡ ਆ, ਉਸ ਹਿਸਾਬ ਨਾਲ ਹੋ ਸਕਦਾ ਸਾਨੂੰ ਰੇਟ 2500 ਵੀ ਮਿਲ ਜੇ। ਹਾਂ ਮਿਲ ਸਕਦਾ 2500 ਵੀ। ਨਰਮੇ ਦਾ ਰੇਟ 11000 ਵੀ ਹੋ ਗਿਆ, ਨਰਮਾ 'ਚ 8500 ਨੂੰ ਵੀ ਆ। ਬਾਂਸਪਤੀ ਆਪਾਂ ਪਿਛਲੇ ਸਾਲਾਂ 'ਚ 2500 ਨੂੰ ਵੇਚੀ ਸੀ, ਅੱਜ 4500 5000 ਹੋ ਗਈ। ਹਾਂ 3000 ਵੀ ਚੱਲੀ ਜਾਂਦਾ ਭਾਈ, ਉਹ ਤਾਂ ਰੇਟ ਡਿਮਾਂਡ ਆ। ਆਲੂ ਹੁੰਦਾ, ਆਲੂ 1,00,000 ਵੀ ਕਿੱਲੇ 'ਚੋਂ ਬਚਾ ਜਾਂਦਾ, ਕਈ ਵਾਰੀ ਉਹ 20,000 ਵੀ ਬਚਾਉਂਦਾ, ਕਈ ਵਾਰੀ ਲੇਬਰ ਵੀ ਪੱਲੇ ਲੈ ਜਾਂਦਾ। ਠੇਕੇ ਦਾ ਰੇਟ ਵਧਿਆ ਝੋਨੇ ਕਰਕੇ, ਜਿਹੜਾ ਠੇਕਾ ਵਧਿਆ 80,000 ਤੇ ਗਿਆ ਗਾ, ਇਹ ਆ 2203 ਰੁਪਈਆ ਕਰਕੇ ਆ। ਜਿਹੜਾ ਅਗਲਾ ਕਹਿੰਦਾ ਵੀ ਯਾਰ ਆਪਾਂ ਕਿੱਲਾ ਲਾ ਲਿਆ, ਆਪਣੇ 80 ਮਣ ਹੋਊਗੀ, 32-33 ਕੁਇੰਟਲ ਹੋ ਗਏ, 2300 ਨੂੰ ਵਿਕਣੀ ਆ, ਬਾਈ ਇੰਨੇ ਪੈਸੇ ਤਾਂ ਆਪਣੇ ਵੱਟ ਤੇ ਨੇ, ਯਾਰ ਠੇਕਾ ਲਾ ਲਾ। ਹਾਂ ਅਗਲਾ ਉਹ ਚੀਜ਼ ਨਾਲ ਗੁਣਾ ਕਰਕੇ ਦੇਖਦਾ, ਉਹ ਚੀਜ਼ ਨਾਲ ਗੁਣਾ ਕਰਕੇ ਠੇਕਾ ਦਿੰਦਾ। ਜਿਵੇਂ ਜ਼ਿਮੀਦਾਰ ਤਾਂ ਨਾ ਇਹ ਸਿੱਧਮ ਸਿੱਧਾ ਜ਼ਿਮੀਦਾਰ ਤੇ ਵੀ ਅਸਰ ਨਹੀਂ ਪੈਣਾ ਜੇ MSP ਟੁੱਟ ਜਾਂਦੀ ਆ, ਉਹਨਾਂ ਤੇ ਵੱਧ ਪਊ ਇਹ ਸਾਰਾ ਹੀ ਅਸਰ, ਜ਼ਮੀਨ ਠੇਕੇ ਦੇ ਨਾਲ ਤੇ ਪੈਣਾ, ਉਹਨਾਂ ਦੀ ਇਨਕਮ ਕਿਤੇ ਨਾ ਕਿਤੇ ਵੱਡੇ ਪੱਧਰ ਦੀ ਘਟੂ ਜੀ। ਸੋ ਇਹ ਗੱਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਪਹੁੰਚਾਓ ਹਨਾ ਉਹਨਾਂ ਲੋਕਾਂ ਤੱਕ ਜਿਹੜੇ ਵਾਹਨ ਠੇਕੇ ਤੇ ਦਿੰਦੇ ਨੇ, ਤੇ ਠੇਕੇ ਦੇ ਦੇਣ ਵਾਲੇ ਤਾਂ ਯਾਰ ਪੈਸੇ ਫੜਨੇ ਨੇ, ਉਹਦੇ ਤੱਕ ਕੋਈ ਮਤਲਬ ਨਹੀਂ। ਇਹ ਸਰਕਾਰ ਜਿਵੇਂ ਪਾਲਿਸੀ ਬਣਾਉਂਦੀ ਆ ਕਿਸਾਨਾਂ ਦੀ ਵੀ ਅਸੀਂ ਤੁਹਾਨੂੰ ਲਾਲ ਰੈੱਡ 'ਚ ਤੁਹਾਡੀ ਐਂਟਰੀ ਕਰ ਦਾਂਗੇ, ਤੁਹਾਨੂੰ ਐਂ ਕਰ ਦਾਂਗੇ, ਤੁਹਾਡੇ 'ਤੇ ਪਰਚਾ ਪਾ ਦਾਂਗੇ। ਬਿਲਕੁਲ ਇਹ ਕਿਸਾਨ ਵਾਲਾ ਕਿਸਾਨ ਦੇ ਪਰਚੇ ਵਾਪਸ ਲੈਣ, ਕਿਸਾਨ ਨੂੰ ਛੱਡਣ ਖੁੱਲ੍ਹਾ ਜੀ, ਆਪਦੇ ਸਰਕਾਰ ਆਪਦੇ ਘਰ ਤੋਂ ਸ਼ੁਰੂ ਕਰੇ। ਹਾਂ ਜਿੰਨੇ ਮੁਲਾਜ਼ਮ ਹੁੰਦੇ ਨੇ ਉਹ ਸਰਕਾਰ ਦੇ ਘਰ ਦੇ ਮੈਂਬਰ ਹੁੰਦੇ ਨੇ, ਅੰਡਰ ਆ ਜਾਂਦੇ ਨੇ ਇੱਕ ਉਹਨਾਂ ਦੀ ਚਾਰ, ਜਿਹੜਾ ਸਰਕਾਰ ਦੇ ਖਜ਼ਾਨੇ 'ਚੋਂ ਤਨਖਾਹ ਲੈਂਦਾ ਉਹ ਇੱਕ ਕਿਸਾਨ ਦਾ ਘਰ, ਇੱਕ ਸਰਕਾਰ ਆ, ਇੱਕ ਘਰ ਆ, ਉਹ ਘਰ ਦਾ ਮੈਂਬਰ ਹੋ, ਉਹ ਇੱਕ ਘਰ ਦਾ ਮੈਂਬਰ ਹੋ ਗਿਆ। ਉਹ ਪਹਿਲਾਂ ਕੰਮ ਆਪਦੇ ਮੈਂਬਰਾਂ ਤੋਂ ਸ਼ੁਰੂ ਕਰੇ, ਦੂਜਾ ਤਾਂ ਆਟੋਮੈਟਿਕਲੀ ਹਟ ਜੂਗਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ।